ਨਾਜ਼ਰੀਨ ਅਸਲਾਮ ਵਾਲੇਕੁਮ, ਕਲਰ ਸਜਦਾਵਾਂ ਵਿੱਚ ਮੌਜੂਦ ਹਾਂ ਜੀ। ਅੱਲਾਹ ਤਾਲਾ ਤੁਸੀਂ ਸਾਰਿਆਂ ਕੀ ਸਿਹਤਰੇ ਫੁੱਲਾਂ ਹੱਸਣਾ ਤਾਂ ਵਸਣਾ ਰੱਖੇ ਜੀ, ਸਿਹਤ ਕਮਲਾ ਤਾਂ ਫਰਮਾਇਆ, ਔਰ ਦੋਸਤ ਜਿੱਥੇ ਜਿੱਥੇ ਵਸਣੇ ਹੋਵੇ ਖੈਰ ਉਹ ਆਫੀਅਤ ਨਾਲ ਹੋ ਜੀ। ਅਤੇ ਮੌਸਮ ਵੀ ਬੜਾ ਜ਼ਬਰਦਸਤ ਆ ਜੀ, ਹੈ ਤਾਂ ਹੁਣ ਜਨਾਬ ਸਿੱਧ ਵੀ, ਅਤੇ ਪਿੱਛੇ ਤੁਸੀਂ ਧੱਕੀ ਚੁੱਕੇ ਹੋ ਜਨਾਬ, ਫੁੱਲ ਵੀ ਬੜੇ ਸੋਹਣੇ ਅਤੇ ਅੰਬ ਵੀ ਬੜੇ ਸੋਹਣੇ, ਅਤੇ ਇਹ ਆੜੂ ਹੈ ਜੀ ਸਵਾਦ ਨਾਲ, ਔਰ ਇਹ ਜਿਹੜੇ ਆਲੂ ਬੁਖਾਰਾ ਇਹ ਵੀ ਸਵਾਦ ਨਾਲ, ਕੇਲਾ ਵੀ ਪਾਕਿਸਤਾਨੀ ਜੀ, ਇਹ ਨਾਲ ਉਹ ਜਿਹੜਾ ਨਵਾਂ ਬਣਿਆ ਜੀ, ਸਾਹਮਣੇ ਬੀਕਰੀਆਂ ਔਰ G5 ਔਰ ਪਿੱਛੇ ਮਾਤ ਦੋਸਤੋ ਹੈ ਬਾਬ, ਕਾਫੀ ਸਾਰੇ ਆਖਣੇ ਸੀ ਪਏ ਕਿ ਥੋੜ੍ਹੇ ਜਿਹਾ ਅਸੀਂ ਦੱਸੋ, ਇਹ ਰਸ਼ ਹੈ ਲਿਖੇ ਦਾ, ਆਪਦਾ ਕਲਰ ਅਸਾਂ ਫਿਰ ਹੀ ਆਇਆ ਇਸ ਤਰ੍ਹਾਂ ਜ਼ਿਆਦਾ ਜੀ ਆ ਗਈ ਕਿਹੜੇ ਕਿਹੜੇ ਮੇਵਾ ਜਾਤ ਜੀ, ਅੱਲਾਹ ਤਾਲਾ ਨੇ ਜ਼ਾਤ ਅਸਲ ਜੀ ਨਵਾਜ਼ਿਆ ਉਸਨੇ, ਅਤੇ ਦੱਸਣੇ ਨਾ ਆਖਣਿਆਂ ਨੂੰ ਮਕਸਦ ਇਹ ਸੀ ਕਿ ਵਾਕਿਆ ਹੀ ਰੁਜ਼ਗਾਰ ਜਿਹੜੇ ਸਿਲਸਿਲੇ ਦੇ ਉਹ ਬਹੁਤ ਹੀ ਮੰਦੇ ਹੈ ਬਈ, ਸਫੇਦ ਪੋਸ਼ ਕੀ ਸਫੇਦ ਪੋਸ਼ ਹੀ ਛੁਪਾਉਣੇ ਵਾਸਤੇ ਬਹੁਤ ਸਾਰੇ ਹੀਲੇ ਕਰਨੇ ਪੈਣੇ ਪਏ। ਉਹ ਅਸਲ ਚੀਜ਼ ਜਿਹੜੀ ਸੀ ਨਾ, ਉਹ ਪਹਿਲੇ ਵੀ ਤੁਸੀਂ ਵੀ ਅਸਾਂ ਦੱਸਦੇ ਰਹੇ ਹਾਂ ਕਿ ਇਸਨੇ ਵਿੱਚ ਸਭ ਤੋਂ ਬੜੀ ਚੀਜ਼ ਇਹ ਹੋਣੀ ਹੈ ਕਿ ਕਰਪਸ਼ਨ, ਸੋਰੀ ਮਤਲਬ ਪੂਰੀ ਤਿਆਰ ਮਜ਼ਦੂਰੀ ਕਰਨਾ ਸ਼ਾਮੀ ਉਸ ਚਾਰੇ ਕੋਲ ਅਗਰ 800-900 ਰੁਪਈਆ ਵੈ, 600-700-800 ਵੈ ਅਗਰ, ਅਤੇ ਮੈਨੂੰ ਤੁਸੀਂ ਹੀ ਦੱਸੋ ਕਿ ਉਹ ਪੁੱਛਿਆ ਹੀ ਕਿਹਨਾ, ਮੈਂ ਹੁਣ ਨਾ ਉਹਨਾਂ ਕਿਹਨਾ ਕੋਈ ਵੀ ਹੈ, ਕੋਈ ਇੱਕ ਨਹੀਂ ਹੈ, ਇਹ ਤਾਂ ਸਾਰੇ ਹੀ ਮੁੱਖ ਹੋ ਗਏ। ਅਗਰ ਇਹ ਚੀਜ਼ਾਂ ਤੋਂ ਸ਼ਹਿਰਾਂ ਵਿੱਚ ਰੌਣਕਾਂ ਤਾਂ ਹੀ ਹੋਣੀਆਂ ਜਿਹੜੇ ਇਨਸਾਨ ਹੋਣ, ਅਤੇ ਇਨਸਾਨ ਇੱਕ ਤਾਂ ਗਰਮੀ ਨਾਲ ਵੀ ਥੋੜ੍ਹਾ ਬਹੁਤਾ ਹੋਣਾ, ਲੇਕਿਨ ਖਰੀਦਦਾਰੀ ਜਿਹਨੂੰ ਕਰਨੀ ਹੋਣੀ ਉਹਨੇ ਤਾਂ ਕਰਨੀ ਹੀ ਕਰਨੀ ਹੋਣੀ ਹੈ। ਅਤੇ ਕਲਰ ਸਜਦਾਂ ਸਾਡਾ ਉਹ ਸ਼ਹਿਰ ਸਾ ਕਿ ਜਿੱਥੇ ਮਰਕਜ਼ੀ ਅਸੀਅਤ ਅਸਲ ਚੀਜ਼ ਕੀ, ਔਰ ਬੜੇ ਬੜੇ ਦੂਰੋਂ ਇੱਥੇ ਲੋਕ ਅੱਛੀ ਤਾਂ ਖਰੀਦਦਾਰੀ ਕਰਨੇ ਹੋਣੇ ਸੀ। ਹੁਣ ਇੱਕ ਦੋ ਅਸਾਂ ਸਾਰੇ ਬਰਾਬਰ ਹਾਂ, ਜਿਤਨੇ ਵੀ ਅਸਾਂ ਸ਼ਹਿਰੀ ਹਾਂ, ਜਿਸ ਵੀ ਮੁਲਕ ਨੇ ਸ਼ਹਿਰੀ ਹੋਣੇ ਉਹਨਾਂ ਨੇ ਹਕੂਕ ਬਰਾਬਰ ਹੋਣੇ, ਇਹ ਨਹੀਂ ਕਿ ਖਾਲੀ ਇੱਕ ਕਿਸੇ ਨੇ ਹੋਣੇ। ਜ਼ਿੰਦਗੀ ਨੂੰ ਗੱਡੀ ਜਿਹੜੀ ਹੈ ਜੀ, ਉਸਕੀ ਤੋੜਨੇ ਵਾਸਤੇ ਬਹੁਤ ਸਾਰੇ ਪਾਪੜ ਵੇਲਣੇ ਪੈਣੇ, ਔਰ ਖਾਸ ਕਰੀ ਰਿਜ਼ਕੇ ਹਲਾਲ ਤੁਸੀਂ ਕਮਾਉਣੇ ਵਾਸਤੇ ਉਸਨੇ ਵਾਸਤੇ ਤੁਸੀਂ ਬਹੁਤ ਸਾਰੀਆਂ ਪ੍ਰੋਬਲਮ ਮੁਸੀਬਤਾਂ ਸਨ, ਲੇਕਿਨ ਜਿਹੜਾ ਉਸਦਾ ਮਜ਼ਾ ਹੈ ਨਾ, ਜਾਂ ਜਿਹੜਾ ਇਨਾਮ ਹੈ ਅੱਲਾਹ ਤਾਲਾ ਨੀ ਤਰਫੋਂ, ਜ਼ਾਤੇ ਕਿਬਰੀਆ ਨੀ ਤਰਫੋਂ, ਉਹ ਬੜਾ ਹੀ ਅਨਮੋਲ ਹੈ ਜੀ। ਅਤੇ ਸਬਰ ਉਹਨਾਂ ਦਾ ਕਿਸੇ ਜਿਹਾ ਜਵਾਬ ਹੀ ਨਹੀਂ ਹੈ ਜੀ, ਅੱਲਾਹ ਨੇ ਜ਼ਿਆਦਾਤਰ ਜਗ੍ਹਾ ਫਰਮਾਉਣੀ ਹੈ ਵੀ ਅਤੇ ਸਬਰ ਕਰਨੇ ਵਾਲੇ ਵਾਸਤੇ ਬਹੁਤ ਸਾਰੇ ਇਨਾਮਾਤ ਹੈ। ਅਤੇ ਬੈਂਕ ਅਲਫਲਾਹ ਨੇ ਸਾਹਮਣੇ ਗੁਜ਼ਰੇ ਹੈ, ਤਈਬ ਬੇਕਰੀ ਵੀ ਹੈ ਸਾਹਮਣੇ, ਅੱਗੇ ਬੈਂਕਸ ਵਗੈਰਾ, ਔਰ ਨਾਲ ਅੱਗੇ ਪੁੱਲ ਆ ਜੀ, ਇਹ ਬੜਾ ਸ਼ਾਨਦਾਰ ਪੁੱਲ, ਔਰ ਇਸ ਪੁੱਲ ਅੱਗੇ ਬੜਾ ਮਜ਼ਬੂਤ ਕੀਤਾ ਗਿਆ। ਇਹ ਜਨਾਬ ਚੌਹਾਨ ਪਲਾਜ਼ਾ, ਅਤੇ ਮੰਡੀ ਜਿਹੜੀ ਹੈ ਨਾ ਜੀ, ਹੁਣ ਬਸ ਉਹ ਕੋਈ ਨਹੀਂ, ਬਸ ਸਬਜ਼ੀ ਮੰਡੀ ਰਹੇਗੀ,
ਕੁਝ ਖਾਸ ਇਹ ਜੇ ਮਾਲ ਮਵੇਸ਼ੀ ਹੈ ਲੱਗੋ ਨਹੀਂ, ਕਿਉਂਕਿ ਜ਼ਿਆਦਾ ਬਹੁਤ ਸਾਰਾ ਹਾਲਾਤ ਪਿੱਛੇ ਖਰਾਬ ਰਹੇ ਨੇ, ਲੋਕਾਂ ਦੀ ਬਹੁਤ ਖੱਜਲ ਖਰਾਬ ਕੀਤਾ ਗਿਆ ਹੈ। ਯਾਨੀ ਅੱਜ ਅਜਾਰਾਦਾਰੀ ਇਦਾਰੇ ਜਿਹੜੇ ਅਸਾਂ ਕੀ ਸਿਕਿਉਰਟੀ ਦੇਣਾ ਚਾਹੁੰਦੇ ਜਾਂ ਅਸਾਂ ਬਿਹਤਰੀ ਸਾਡੀ ਜ਼ਿੰਦਗੀ ਚਲਾਉਣਾ ਚਾਹੁੰਦੇ ਜਾਂ ਅਸਾਂ ਨੇ ਜਿਤਨੇ ਵੀ ਮਾਮਲਾਤ ਹੈ ਉਹਨਾਂ ਦੀ ਉਹ ਕਰੀਬ ਤੋਂ ਤੱਕਣਾ ਜਾਣੇ ਬਏ ਛੋੜ ਦਿੱਤਾ ਨੇ। ਉਹਨਾਂ ਸਿਰਫ ਆਪਣੀ ਮਰਜ਼ੀ ਕਰਨੀ ਹੈ ਅਤੇ ਇਨਸਾਨ ਕੀ ਇਨਸਾਨ ਸਮਝਣਾ ਉਹ ਆਪਣੀ ਤੋਹੀਨ ਸਮਝ ਰਹੇ। ਅਤੇ ਗੁਜ਼ਾਰਿਸ਼ ਇਹੀ ਹੈ ਕਿ ਸਿਆਸੀ ਵੈ, ਸਮਾਜੀ ਵੈ, ਮਜ਼ਹਬੀ ਵੈ ਜਾਂ ਕਿਸੇ ਵੀ ਇਦਾਰੇ 'ਚ ਵੈ, ਇਸ ਮੁਲਕ ਨੇ ਅਸਾਂ ਕਾਨੂੰਨ ਨੇ ਬੱਧੇ ਵੀ ਹਨ, ਲੇਕਿਨ ਕਾਨੂੰਨ ਕੋਈ ਲੋਕ ਜਿਹੜਾ ਨਾ ਉਹ ਇਗਨੋਰ ਕਰੀ ਜਾਣੇ ਕਿ ਚਲੋ ਛੋੜੋ ਯਾਰ ਨਿੱਕੇ ਨਿੱਕੇ ਬੱਚੇ ਹੋਣੇ, ਫਿਰ ਅੱਗੇ ਬੜੀ ਪ੍ਰੋਬਲਮ ਆਉਣੀ, ਫਿਰ ਜਿਲ੍ਹੇ ਆਖਰ ਪਰ ਬੰਦਾ ਹੱਥ ਵੀ ਜੋੜਨਾ ਹੋਇਆ ਤੂੰ ਠੀਕ ਨਹੀਂ ਹੋਣੇ। ਅਤੇ ਅੱਲਾ ਕਰੇ ਕਿ ਸਾਡੇ ਮੁਲਕ 'ਚ ਖੁਸ਼ਹਾਲੀ ਇਹ ਵੈ ਕਿ ਮੰਗਣੇ ਵਾਲਾ ਕੋਈ ਨਾ ਵੈ। ਮਾਰਪੋਰ ਮਰੀ ਚੌਕ ਅਤੇ ਹੁਣ ਤੁਸਾਂ ਵੀ ਅਸਾਂ ਜੋਲਸਨ ਜੀ ਤੂੰ ਮਰੀਦ ਚੌਕ ਤੂੰ ਸਮੋਸਿਆਂ ਤੋਂ ਬਾਅਦ ਫਿਰ ਤੁਸਾਂ ਗਏ ਥੂ ਸਾਊਟ ਕਲਿਆਲ ਤੱਕ ਮਦਰਸਾ ਮਈਉਦੀਨ ਸਦੀਕੀਆ ਤੱਕ ਤੁਸਾਂ ਗਈ ਬਾਈ ਰੋਡ ਜੋਲੇ ਹਾਂ ਬਗੈਰ ਵਕਫੇ ਤੋਂ। ਸਮੋਸੇ ਜਨਾਬ ਬੜੇ ਜ਼ਬਰਦਸਤ ਜਿਹੇ ਸਮੋਸੇ ਬਣਾਉਣੇ ਔਰ ਸਬਜ਼ੀ ਲਿਆਉਣੇ ਜੀ ਵੈਜੀਟੇਬਲ। ਇਸ ਨੇ ਵਿੱਚ ਜਿਹੜਾ ਪਿਆ ਹੋਣਾ ਹੈ ਨਾ ਜੀ ਅਸੀਂ ਆਖਣੇ ਗੋਭੀ ਬੰਦ ਗੋਭੀ ਬੜਾ ਮਜ਼ਾ ਕਰਨੇ ਨਾਲ ਇਹਨਾਂ ਇਹ ਜਿਹੜੇ ਰੱਖੇ ਨੇ ਪਕੌੜੇ ਜੀ ਅਤੇ ਆਲੂਆਂ ਵਾਲੇ ਅਤੇ ਮਿਕਸ ਹੈ ਜੀ। ਮਰੀਜ਼ ਚੌਕ ਨਹੀਂ ਹੈ ਰੌਣਕ ਆਰ ਪਾਰ ਹੀ ਹੈ ਜੀ ਦੌੜ ਹੀ ਹੈ। ਸੰਗੀ ਸਾਡਾ ਇੱਥੇ ਇੱਕ ਹੋਣਾ ਹੋਣਾ ਸਰ ਜੀ ਅੱਲਾਹ ਤਾਲਾ ਉਸਦੀ ਸਿਹਤ ਜ਼ਿੰਦਗੀ ਦੇ। ਇਸ ਲਈ ਜਨਾਬ ਅਲੀ ਉਹ ਬਰਮੀ ਗਾਮ ਵਿੱਚ ਬੈਠਾ ਜੀ ਅਗਲੇ ਦਿਹਾੜੇ ਤੱਕ ਜੀ ਕੜਕੀਆਂ ਤੱਕੜਾ ਸਭ ਖੁਸ਼ ਰਹਿ ਬਾਦ ਰਹਿ ਜੀ ਜਿੱਥੇ ਮਿਲੀ ਤੇ ਵੀ ਨਹੀਂ ਗਿਆ ਤਿਆ ਆਪੂ ਹੀ ਖਾਇਆ ਹੋਰ ਜੀ ਮਾਲ ਬਹੁਤ ਅੱਛਾ ਆਦਮੀ ਸਾ ਜੀ ਅੱਲਾਹ ਤਾਲਾ ਸਿਹਤ ਅਤਾ ਫਰਮਾਇਆ ਜਾਏ ਜੀ। ਅਤੇ ਹੁਣ ਜਨਾਬ ਅਸਾਂ ਟੁਰੀ ਪਏ ਹਾਂ ਅਤੇ ਟੁਰਨੇ ਨੂੰ ਮਕਸਦ ਇਹ ਹੈ ਜੀ ਕਿ ਤੁਸਾਂ ਕੀ ਅਸਾਂ ਬਗੈਰ ਵਕਫੇ ਤੋਂ ਸਿੱਧੇ ਜਨਾਬ ਰੋਡ ਵੀ ਨਾਲ ਤੱਕੋ ਕਾਰਪੇਟਿੰਗ ਵੀ ਤੱਕੋ ਅਤੇ ਕੋਈ ਅਗਰ ਤਜਵੀਜ਼ ਹੈ ਤਾਂ ਉਹ ਵੀ ਦਿਆ ਕਰੋ ਬਿਲਕੁਲ। ਕਈ ਬੰਦੇ ਹੀ ਆ ਸਮਝਣੇ ਕਿ ਬਾਈ ਅਤੇ ਜਨਾਬ ਬਾਈਪਾਸ ਕੋਲ ਅਸਾਂ ਚਲੀ ਗਏ ਹਾਂ ਅੱਗੇ ਇਹ ਖੱਬੇ ਪਾਸੇ ਬਾਈਪਾਸ ਹੈ ਸੱਜੇ ਪਾਸੇ ਪੀ ਐੱਸ ਓ ਪੰਪ ਹੈ ਔਰ ਸਾਹਮਣੇ ਸ਼ਹੀਨ ਸਕੂਲ ਕਾਲਜ ਔਰ ਇਸੇ ਤੋਂ ਅੱਗੇ ਮੋੜਾ ਫਡਿਆਲ ਜੀ ਅਤੇ ਅਸਾਂ ਇੱਥੋਂ ਤੁਸਾਂ ਕੀ ਜੋਲਸਾਂ ਦੇ ਨਾਲ ਨਾਲ ਥੋੜ੍ਹੇ ਤੁਸੀਂ ਹਲਕੀ ਫੁਲਕੀ ਮੌਸੀਕੀ ਵੀ ਸੁਣਾਉਣੇ ਹੈ ਜੀ ਜਿਹੜੀ ਸਾਡਾ ਪਠਵਾਰੀ ਰੰਗ ਹੋਣਾ ਉਹ ਰੰਗ ਵੀ ਸੁਣੋ ਅਤੇ ਖਾਓ ਪੀਓ ਵੀ ਅਤੇ ਮਜ਼ੇ ਵੀ ਕਰੋ ਅਤੇ ਇੱਕ ਦੂਜੇ ਨਾਲ ਮੁਹੱਬਤ ਔਰ ਪਿਆਰ ਕਰੋ ਜੀ। ਅਤੇ ਗੱਲਾਂ ਹੋ ਜਾਣੀਆਂ ਇਨਸਾਨਾਂ ਵੀ ਸੌ ਹੋ ਜਾਣੀਆਂ ਇਨਸਾਨ ਜੇ ਹਾਂ ਜੀ ਗੁਨਾਹਗਾਰ ਵੀ ਹਾਂ ਅਤੇ ਗੁਨਾਹ ਨੇ ਪੁਤਲੇ ਵੀ ਹਾਂ ਅਤੇ ਗੱਲਾਂ ਹੋਣੀਆਂ ਜਾਣੀਆਂ ਇਹ ਸੱਦ ਤੱਕ ਨਾ ਚਲੇ ਜਾਓ ਕਿ ਬੰਦਾ ਕੋਸ ਕੁਸੇ ਨਹੀਂ ਸਾਹਮਣੇ ਅੱਛਾ ਹੈ ਅਤੇ ਬੰਦਾ ਅੱਖੀਆਂ ਥੱਲੇ ਕਰੀ ਗਿਆ ਅਤੇ ਸਾਰਿਆਂ ਨੇ ਹਕੂਕ ਬਰਾਬਰ ਹਨ ਭਾਵੇਂ ਰਿਸ਼ਤੇਦਾਰ ਹੋਣ ਭਾਵੇਂ ਦੋਸਤ ਹੋਣ ਭਾਵੇਂ ਕਿਸੇ ਜਗ੍ਹਾ ਤੋਂ ਸਰਵਿਸ ਕਰ ਰਹੇ ਹੋਵੇ ਤਮਾਮ ਹਕੂਕ ਸਾਰਿਆਂ ਨੇ ਬਰਾਬਰ ਹੈ ਕੋਈ ਕਿਸੇ ਪਰ ਫੋਕੀਅਤ ਹਾਸਿਲ ਨਹੀਂ ਹੈ। ਅੱਜ ਨਾ ਮਹੀਨਾ ਜਾਣਾ ਪਿਆ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਫਰਮਾਇਆ ਕਿ ਗੋਰੇ ਕੀ ਕਾਲੇ ਪਰ ਅਜਮੀ ਕੀ ਅਰਬੀ ਪਰ ਕੋਈ ਫੋਕੀਅਤ ਨਹੀਂ ਹੈ ਤਕਵੇ ਅਲਾ ਅੱਲਾਹ ਨੇ ਕਰੀਬ ਹੈ। ਮੋੜਾ ਫੜਿਆਲ ਦਰਸਾ ਕੋਲ ਗੁਜ਼ਰ ਰਹੇ ਹਾਂ ਬਈ ਅਤੇ ਨਾਲ ਇੱਧਰ ਖੱਬੇ ਪਾਸੇ ਜਨਾਬ ਰੋਡ ਜਾਣੀ ਹੈ ਮੋੜਾ ਪਿੰਡ ਜੀ
ਜਾਵੇ ਜਸਤੀ ਐਡਵੋਕੇਟ। ਇਹ ਜਿਹਨਾਂ ਮੋੜ ਫੜਿਆਲ ਬੜਾ ਅੱਛੀ ਇੱਥੇ ਇਹਨਾਂ ਲੋਕਾਂ ਤਾਵਨ ਕੀਤਾ, ਰੋਡ ਬੜੀ ਅੱਛੀ ਇੱਥੇ ਬਣੀ ਗਈ ਹੈ। ਇੱਥੇ ਹੀ ਬਿਜਲੀ ਵਾਲਾ ਮਸਲਾ ਵੀ ਹੋਇਆ ਸਾ ਔਰ ਇਹਨਾਂ ਲੋਕਾਂ ਬੜਾ ਅੱਛਾ ਤਾਵਨ ਕੀਤਾ ਹੈ ਔਰ ਬੜੀ ਇਹਨਾਂ ਖਿਦਮਤ ਕੀਤੀ ਹੈ ਜੀ ਵਾਵੜਾ ਵਾਲਿਆਂ ਨੇ, ਲੇਕਿਨ ਵਾਵੜਾ ਵਾਲੇ ਬਣਨੇ ਕਿਸੇ ਨਹੀਂ ਨੇ। ਇਹ ਦੱਸੀ ਹੁਣ ਬਿੱਲ ਆਏ ਵੀ ਨੇ ਜਣੇ ਨੇ ਪੁੱਤਰੋ ਇਤਨੇ ਆ ਕਿ ਬਿੱਲ ਅਗਰ 9,000 ਆ ਟੈਕਸ ਬਾਈ ਜਿਹੜਾ ਨਾ 19,000 ਬਣਿਆ ਹੈ ਅਤੇ ਉਹ ਟੈਕਸ ਜਾਣੇ ਪਏ ਜਨਾਬ ਅਲੀ ਕਿੱਥੇ ਜਾਣੇ ਪਏ ਉਹ ਤੁਸੀਂ ਸਾਰਿਆਂ ਵੀ ਪਤਾ ਜੀ। ਅਤੇ ਮੁਹੱਬਤਾਂ ਬਖੇਰੀ ਰੱਖੋ ਜੀ, ਸਬਰ ਨਾ ਦਾਮਨ ਨਾ ਛੋੜੋ। ਇਨਸ਼ਾ ਅੱਲਾਹ ਤਾਲਾ ਮੁਲਾਕਾਤ ਰਹਿਸੀ ਅਤੇ ਦਰਵੇਸ਼ ਬੇਕਰਸ ਖੱਬੇ ਪਾਸੇ, ਸੱਜੇ ਪਾਸੇ ਜਨਾਬ ਵਾਦੀ ਹੋਟਲ ਔਰ ਲਾਲਾ ਜੀ ਹੋਟਲ। ਇੱਥੇ ਹੁਣ ਤਕਰੀਬਨ ਲੌਕਾ ਜਿਹਾ ਇੱਕ ਸ਼ਹਿਰ ਵੀ ਬਣੀ ਗਿਆ ਮੋੜਾ ਪਿੰਡ ਵਾਲਿਆਂ ਬੜੀ ਇੱਥੇ ਕੋਸ਼ਿਸ਼ ਕੀਤੀ ਅਤੇ ਸ਼ੱਕਰ ਨਾਲ ਆ ਗਿਆ ਤਾਂ ਕਿ ਕਿਹੜੋ ਜੀ ਬਰਾਬਰ ਹੋਈ ਗਿਆ ਕੰਮ ਜਣੇ ਰਕਸ਼ੇ ਵੀ ਜਾਂ ਮੁੱਛਾਂ ਵੀ ਪਈਆਂ ਆਪੂ ਭਾਵੇਂ ਕਲੀਨ ਸ਼ੇਵ ਹੈ। ਅੱਛੋ ਜੀ ਹੁਣ ਇਹ ਨਾਲੇ ਨਾਲ ਹਲਕਾ ਹਲਕਾ ਮੋੜਾ ਫੜਿਆਲ ਵਿੱਚ ਦਾਖਲ ਹੋਏ ਹਾਂ ਅਤੇ ਫਿਰ ਅੱਗੇ ਬੈਂਕ ਚੌਂਕ, ਫਿਰ ਅੱਗੇ ਕਨੂਆ ਬੜਾ ਕਿਰਾਇਆ, ਫਿਰ ਅੱਗੇ ਸੌਟ ਅਯਾਲ ਮਾਰਕੀਟ ਹੈ, ਫਿਰ ਅੱਗੇ ਸੌਟ ਕਲਿਆਲ ਹੈ ਜੀ। ਅੱਛੋ ਜੀ ਜੁਲੀਏ ਜੁਲੇ ਹਾਂ ਵਿੱਚ ਜੀ। ਜਨਾਬ ਇਹ ਹੈ ਬੈਂਕ ਚੌਂਕ ਦੇ ਸਾਹਮਣੇ ਥਮਾਲੀ UBL ਯੂਨਾਈਟਿਡ ਬੈਂਕ ਲਿਮਿਟਿਡ ਔਰ ਇਹ ਸਾਹਮਣੇ ਰੋਡ ਦੇ ਜੇ ਥਮਾਲੀ ਜਾਣੀ ਹੈ ਵੀ ਅਤੇ ਇਹ ਸਿੱਧੀ ਜਿਹੜੀ ਹੈ ਡਡਿਆਲ ਆਜ਼ਾਦ ਜੰਮੂ ਕਸ਼ਮੀਰ ਔਰ ਇੱਧਰ ਸੱਜੇ ਪਾਸੇ ਜਨਾਬ ਗੁਜਰ ਖਾਨ ਜਾਣੀ ਵੀ ਨਵੀਂ ਮਾਰਕੀਟ ਬਣੀ ਸੀ ਕਿਉਂਕਿ ਰੋਡ ਦੀ ਵਜ੍ਹਾ ਨਾਲ ਕਾਫੀ ਥੱਲੇ ਹੋਈ ਗਈ ਸੀ, ਜਿਸ ਮਾਰੇ ਨਵੀਂ ਬਣੀ ਅਤੇ ਬੜੀ ਅੱਛੀ ਔਰ ਦੁਕਾਨਾਂ ਵੀ ਬਣ ਸਨ ਜਲੇ ਬੜੇ ਜ਼ਬਰਦਸਤ ਜੀ ਅਤੇ ਆਫਤਾਬ ਵਾਲੀ ਦੁਕਾਨ ਜਨਾਬ